मैं तो नवा नवा चंडीगढ़ गया सिर्फ इनी एक रिक्वेस्ट है कि आ सफर जेड़ा है सुनो जरूर ध्यान करना हर एक दी स्टोरी जरूर सानू सुननी चाहिए है कि कुछ ना कुछ गलती नाल सीखने मिल जाता है सही गल है जी मैं सब तो पहला दसवीं की ये मैं बार बार हर एक जगह पर कहना हूं भी यार जो बंदे ने बी ए की है बी एड की तो दसवीं की होगी तो दसन वाली कि गल है ये दसन वाली इन्हें ये गल है क्योंकि मैं दसवीं बहुत औखी सुख नाल इन्नी औखी की दो साल तो नहीं लाए पर औखी बड़ी उदो वो होंगे सिस्टम जो भी दो पेपर हम दे दो तीन महीने ठहर के दे दो कि हों सर ओपन ओपन स्कूल सिस्टम की इन्नी औखी लगती होंगी सी जो प्लस टू वाले को देखता हूँ ना मैं वो देख के कहना मैं यार इन्नी भी दसवीं की क्या बात है इन्नी औखी लगी उस तो बाद मैं बी ए की फिर मैं बी एड की फिर मैं एम ए हिंदी की फिर मेरा हिंदी के नैट क्लीयर इस ताली बजनी जेडे ने दसवीं मसा की नैट क्लीयर हो अपने तो बी ए वाले बैठे ने सारे हाँ जी ओ बधाई दा पत्र बी ए वाले किन्ने बी ए वाले जिन्हों नहीं पता मैं माड़ा जहा दस देव जो स्कूल के टीचर लगना है तो सू बी ए तो बाद बी एड करनी पैंती है बी एड तो बाद टैट क्लीयर करना पड़ता फिर आप स्कूल टीचर लगते हैं जो हम मास्टर कैडर के कोल जे आप कॉलेज के प्रोफेसर लगना है तो सू एम ए के नैट क्लीयर करना पैंता फिर जाके आप प्रोफेसर लगते हैं तो मेरे को प्रोफेसर की डिग्री हैगी हूँ मैं नॉल नॉल ला कर रहा यह मेरा सी अकैडमी का एक सफर हूँ मैं तुम्हें दसदा कि मेरे गाने का सफर कितों शुरू हो मैं पंजाब यूनिवर्सिटी होस्टल के रहा होस्टल के उत्थे की है कि एक रूम छोटा जहा हूँ जमा जिंदा दो बेंच है जिन्ना एड्डा रूम होगा वो दो मुंडे रहते हैं ठीक है साडा जो बिलकुल ना भरता करके रूम में ताला लाता जी बिलकुल लेट हो गए स्टूडेंट्स को इन्ना ही खर्चा पानी होता है बिल लेट हो गए ताला लाता रूम मैं क्लर्क को गया मैं भाई साहब तुम मेरे रूम में ताला लाता ही क्या भाई तू क्या चीज है मैं क्या सर मैं आने वाले टाइम का करोड़पति हाँ कहता योग कहता मैं आर्टिस्ट हाँ सर मेरा जिस दिन लाटरी लग गई तुम्हें सारे पैसे दे दूंगा कहता जिस दिन पैसे दे दूंगा तुम ताला खोलता मैं नहीं सर है मैंने ताली गल कहता किस चीज का आर्टिस्ट मैं सर मैं लिखता है मैं पहला आपका राइटर एज ए राइटर शुरुआत की ना मैं गाने लिखता है कहता सुना मैं सुनाया बड़ा खुश क्या मैं होर सुनो सर मैं खुश है मैं गाने गाने मैं सुनो खुश मेरा उन्हें ताला खोलता है मैं कहना मैं ना तेन किसी बड़े आर्टिस्ट ना मिलाऊंगा तो तेरा वधिया अपना गाने का कितना कितने कर दिया ਉਹਦਾ ਰੇਸ਼ਮ ਸਿੰਘ ਅਨਮੋਲ ਨਾਲ ਵਧੀਆ ਸੀ ਰੇਸ਼ਮ ਅਨਮੋਲ ਨੂੰ ਜਾਣਦੇ ਹੋ ਹਾਂਜੀ ਪੈਗ ਲਾ ਕੇ ਫੋਨ ਜਾਂ ਮਿਲਾਇਆ ਜਾਂਦਾ ਹੈ ਹਾਂਜੀ ਹਾਂਜੀ ਇਹੋ ਜਿਹੇ ਗਾਣੇ ਤੇ ਬੜੇ ਸੁਣ ਲਿਆ ਹਾਂਜੀ ਅੱਛਾ ਰੇਸ਼ਮ ਸਿੰਘ ਅਨਮੋਲ ਨਾਲ ਉਹਨੇ ਮੇਰੀ ਫਸਟ ਮੀਟ ਕਰਾਈ ਫਿਰ ਉਹਨੇ ਮੇਰਾ ਉਹ ਗਾਣਾ ਇੱਕ ਸਿਲੈਕਟ ਕੀਤਾ ਉੱਥੇ ਉਹਨੇ ਮੈਨੂੰ ਵਧੀਆ ਪੇਮੈਂਟ ਦਿੱਤੀ ਜਿਹਦੇ ਕਰਕੇ ਮੈਂ ਆਪਦੀ ਫਸਟ ਉੱਥੇ ਐਕਟਿਵਾ ਲਈ ਮੇਰੇ ਕੋਲ ਸਫ਼ਰ ਕਰਨ ਲਈ ਮੇਰੇ ਕੋਲ ਸਟਰਗਲ ਕਰਨ ਲਈ ਕਿਉਂਕਿ ਜਦੋਂ ਆਪਾਂ ਚੰਡੀਗੜ੍ਹ ਰਹਿੰਦੇ ਹਾਂ ਤਾਂ ਸਟਰਗਲ ਲਈ ਕੁਛ ਨਾ ਕੋਈ ਸਾਧਨ ਕੋਈ ਨਾ ਕੋਈ ਜ਼ਰੂਰ ਚਾਹੀਦਾ ਹੁੰਦਾ ਮੇਰੇ ਕੋਲ ਕੋਈ ਸਾਧਨ ਨਹੀਂ ਸੀਗਾ ਉਹਨੇ ਪੇਮੈਂਟ ਦਿੱਤੀ ਅਤੇ ਉਹਦੀ ਆਪਾਂ ਫਸਟ ਐਕਟਿਵਾ ਲਈ ਯਾਰ ਇਸ 'ਤੇ ਤਾਲੀ ਬਣਦੀ ਹੈ ਮਿਡਲ ਕਲਾਸ ਫੈਮਿਲੀ ਦੇ ਵਿੱਚ ਜਦੋਂ ਫਸਟ ਕੋਈ ਆਉਂਦਾ ਨਾ ਸਾਧਨ ਕਰੇ ਉਹ ਰੇਂਜ ਰੋਵਰ ਨਾਲੋਂ ਘੱਟ ਨਹੀਂ ਹੁੰਦਾ ਇਹ ਗੱਲ ਤਾਂ ਮੰਨਦੇ ਹੋ ਨਾਲੇ ਉਹ ਬੰਦੇ ਨੇ ਲੈ ਲਈ ਜਿਹਨੂੰ ਘਰ ਦੇ ਵੀ ਕਹਿੰਦੇ ਤੂੰ ਨਲਾਇਕ ਹੈ ਜਿਸਨੇ ਵੀ ਕਹਿਣਾ ਤੂੰ ਨਲਾਇਕ ਹੈ ਪੜ੍ਹਾਈ 'ਚ ਸੀਗਾ ਹੀ ਤੁਹਾਡੇ ਸਾਹਮਣੇ ਰੱਬ ਦਾ ਨਾ ਹੀ ਸੀਗਾ ਉਹ ਬੰਦੇ ਨੇ ਲੈ ਲਈ ਬੜੀ ਖੁਸ਼ੀ ਲੈ ਉਹ ਗਾਣਾ ਕਿਹੜਾ ਸੀ ਨਾਲ ਨਾਲ ਮੈਂ ਗਾਣੇ ਸੁਣਾ ਤੁਹਾਨੂੰ ਬੋਰ ਨਹੀਂ ਹੋਣ ਦਿੰਦਾ ਬੋਰ ਤਾਂ ਨਹੀਂ ਹੋ ਰਹੇ ਅਸੀਂ ਬੋਰ ਫਿਰ ਉਹਨੇ ਜਿਹੜਾ ਗਾਣਾ ਆਪਣਾ ਰੇਸ਼ਮ ਸਿੰਘ ਅਨਮੋਲ ਨੇ ਲਿਆ ਉਹ ਜਿਹੜਾ ਉਹਨੇ ਗਾਣਾ ਲਾਇਆ ਮੈਂ ਤੁਹਾਨੂੰ ਗਾਣਾ ਸੁਣਾਉਂਦਾ ਦੋ ਠੀਕ ਹੈ ਪੀ ਸੀ ਕੰਪਨੀ ਵੱਲੋਂ ਆਇਆ ਸੀ ਰੌਬੀ ਸਿੰਘ ਨੇ ਵੀਡੀਓ ਕੀਤੀ ਸੀ ਸੰਗ ਦੀ ਸੰਗੋਂਦੀ ਤੈਨੂੰ ਗੱਲ ਕਹਿਣ ਲੱਗੀ ਕਿਸੇ ਦੇ ਖਿਆਲਾਂ ਵਿੱਚ ਮੈਂ ਵੀ ਰਹਿਣ ਲੱਗਾ ਉਹ ਵੀ ਤੇਰੇ ਵਾਂਗੂ ਬੜਾ ਮਿੱਠਾ ਬੋਲਦਾ ਨਾਲੇ ਦੁੱਖ ਸੁੱਖ ਵਿੱਚ ਮੇਰੀ ਬਾਹ ਫੜਦਾ
ਕਿਤੇ ਨਾ ਕਿਤੇ ਤੂੰ ਤੂੰ ਵੀ ਆਉਣਾ ਅੰਮੀ ਹੈ ਉਹਦੇ ਨਾਲ ਵਿਆਹ ਦੇ ਮੁੰਡਾ ਪਿਆਰ ਕਰਦਾ ਕਿਤੇ ਨਾ ਕਿਤੇ ਤਾਂ ਤੂੰ ਵੀ ਆਉਣਾ ਅੰਮੀ ਹੈ ਉਹਦੇ ਨਾਲ ਵਿਆਹ ਦੇ ਮੁੰਡਾ ਪਿਆਰ ਕਰਦਾ ਥੈਂਕ ਯੂ यार कोशिश करो ताली दोनों हाथों ना बजाओ बेंच ना खड़काओ ये लोकसभा दे गए अरे मन्ने की नवी नवी पार्टी बनी है आपा अपने लोकसभा वाली फीलिंग नहीं लेनी ठीक है ये अपना गाना किने किने सुनया अरे थैंक यू अरे नाम ही सुनया काम क्या रही था सामने आओ लोकसभा सही गल है आज भी मैं क्लासा लगा रहा हूं मैं भी ऐसे बेंचेस पे बैठता है सर दे पापा जी सानू पढ़ा रहे ने मैं लॉ कर रहा है अज भी मैं थोड़े स्टूडेंट है जे मैं इतने खड़ के बोल रहा थोड़ा हौसला बनाया करो हसन वाली गलते हस रहा करो ताली गलत ताली मारा करो तो पिछले गलत घट करो रिक्वेस्ट ही है बस दो मिनट बस बोल रहे होना मैं इन मेरी गलती है ये मेरा गाने का सफर से उस तो मेरा नैक्सट गाना आया गगन कोकरी के नाम हूँ मेरा डैडी सरकारी नौकरी से हूँ सरकारी नौकरी वास्ते सब तो वड्डी प्रॉब्लम यह होंगी है कि वो बेचारे को रोटी अच्छी होंगी है लेकिन अच्छा लाइफ स्टाइल ही ना उन्होंने लोन लेना पैदा ਕਹਿੰਦਾ ਜੇ ਉਹਨੇ ਗੱਡੀ ਲੈਣੀ ਤਾਂ ਲੋ ਜੇ ਉਹਨੇ ਮਕਾਨ ਬਣਾਉਣਾ ਤਾਂ ਲੋ ਹੁਣ ਪੱਪੂ ਕੋਲ ਹੈ ਨਹੀਂ ਸੀ ਗੱਡੀ ਹੈ ਨਾ ਪੱਪੂ ਨੂੰ ਕਹਿੰਦਾ ਮੈਂ ਲੈ ਕੇ ਗਗਨ ਕੋਕਰੀ ਨੇ ਮੇਰਾ ਗਾਣਾ ਸਿਲੈਕਟ ਕਰ ਲਿਆ ਗਗਨ ਕੋਕਰੀ ਨੂੰ ਜਾਣਦੇ ਹੋ ਹਾਂਜੀ ਗਗਨ ਕੋਕਰੀ ਨੇ ਆਪਣਾ ਗਾਣਾ ਸਿਲੈਕਟ ਕਰ ਲਿਆ ਮੈਂ ਗਗਨ ਕੋਕਰੀ ਨੂੰ ਕਿਹਾ ਉਸਤਾਦ ਜੀ ਉਹ ਪਿੱਛੇ ਦਾ ਵਿੱਚ ਬੰਦਾ ਉਹਨੇ ਜੇ ਡਬਲਿਊ ਮੈਰਿਟ ਹੈ ਹੋਟਲ ਚੰਡੀਗੜ੍ਹ ਜੇ ਤੁਸੀਂ ਜਾਓ ਤਾਂ ਜੇ ਡਬਲਿਊ ਮੈਰਿਟ ਆਪਣੇ ਬਿਲਕੁਲ 34 ਸੈਕਟਰ ਦੇ ਵਿੱਚ ਹੈਗਾ ਜੇ ਡਬਲਿਊ ਮੈਰਿਟ ਦੇ ਵਿੱਚ ਉਹਨੇ ਮੈਨੂੰ ਫਸਟ ਮੀਟਲੀ ਬੁਲਾਇਆ ਕਹਿੰਦਾ ਭਾਅ ਜੀ ਤੁਸੀਂ ਆ ਜਾਓ ਆਪਾਂ ਬੈਠਦੇ ਹਾਂ ਅਤੇ ਗਾਣੇ ਦੇ ਉੱਤੇ ਡਿਸਕਸ਼ਨ ਕਰਦੇ ਹਾਂ ਗਾਣਾ ਮੈਂ ਸਿਲੈਕਟ ਕਰ ਲਿਆ ਇੱਕ ਸਾਈਨਿੰਗ ਹੁੰਦਾ ਸਾਈਨ ਹੁੰਦਾ ਵੀ ਇਸ ਗਾਣੇ ਦੇ ਰਾਈਟਸ ਮੈਂ ਸਾਰੇ ਦੇ ਲਏ ਉਸ ਬੰਦੇ ਨੇ ਉਹਨੂੰ ਮੈਨੂੰ ਉੱਥੇ ਬੁਲਾਇਆ ਚੰਗਾ ਉਹਦੇ ਕੋਲ ਪੈਸਾ ਹੁਣ ਮੈਂ ਮਿਡਲ ਫੈਮਿਲੀ 'ਚੋਂ ਲੋਅਰ ਮਿਡਲ ਹੁੰਦੀ ਹੈ ਇੱਕ ਮਿਡਲ ਫੈਮਿਲੀ ਹੁੰਦੀ ਆਪਾਂ ਲੋਅਰ ਮਿਡਲ ਫੈਮਿਲੀ 'ਚੋਂ ਸੀਗੇ ਜਦੋਂ ਫਸਟ ਟਾਈਮ ਆਪਾਂ 5 ਸਟਾਰ ਹੋਟਲ 'ਚ ਜਾਂਦੇ ਹਾਂ ਚੰਡੀਗੜ੍ਹ ਦਾ ਹੋਟਲ ਜੇ ਡਬਲਿਊ ਮੈਰਿਟ ਹੋਟਲ ਐਂਟਰੀ ਕਰਦੇ ਨਾ ਉੱਥੇ ਵੱਡਾ ਸਾਰਾ ਝੁੰਮਰ ਲੱਗਾ ਹੁਣ ਆਪਾਂ ਨਾ ਪਿੰਡਾਂ ਵਾਲੇ ਹੁੰਦੇ ਹਾਂ ਝੁੰਮਰ ਦੇਖ ਕੇ ਝੁੰਮਰ ਦੀ ਬਿਊਟੀ ਨਹੀਂ ਦੇਖ ਰਹੇ ਝੁੰਮਰ ਦੇਖ ਕੇ ਇਹ ਸੋਚੀ ਜਾਂਦੇ ਕਿੰਨੇ ਦੂਰ ਦਾ ਲਾਇਆ ਕਿੱਦਾਂ ਹੋਊਗਾ ਇਹ ਦੁਕਾਨ ਤੋਂ ਕਿੱਦਾਂ ਲਿਆਂਦਾ ਉਹ ਇੱਥੇ ਤੇ ਬਣਾਉਣਾ ਦੇ ਉਹ ਝੁੰਮਰ ਵਾਲੀ ਦੇਖੀ ਕਿਆ ਬਾਤ ਫਾਈਵ ਸਟਾਰ ਹੁਣ ਆਪਾਂ ਨੂੰ ਚਾਹ ਪੀਣੀ ਨਹੀਂ ਆਉਂਦੀ ਕਿ ਨਾ ਉਹ ਜੀ ਨਾਲ ਉਹਨਾਂ ਨੇ ਕੁੜੀ ਬੜੀ ਸੋਹਣੀ ਮੈਡਮ ਲੱਗੀ ਸੀ ਮੈਨੂੰ ਸਿੱਖ ਦੇ ਆਰਡਰ ਕਰੋ ਮੈਨੂੰ ਕਿਹਾ ਇੱਥੇ ਕਿਆ ਮਿਲਦਾ ਮੇਰੇ ਕੋਲ ਛੋਲੇ ਭਟੂਰੇ ਕਹਿ ਕੇ ਭਾਈ ਫਾਈਵ ਸਟਾਰ ਦੇ ਵਿੱਚ ਵੀ ਤੁਸੀਂ ਸਰ ਆਰਡਰ ਕਰੋ ਮੈਂ ਨਾਲ ਤੁਹਾਡੇ ਕੰਪਨੀ ਕਰ ਲੈਣਾ ਹੁਣ ਉਹਨਾਂ ਦੇ ਆਰਡਰ ਦੇਖੋ ਕਿੱਦਾਂ ਦਿੰਦੇ ਨਾ ਪਤਾ ਉਹਨੂੰ ਕੀ ਨਾਮ ਲਿਆ ਮੈਨੂੰ ਨਾਮ ਹੀ ਨਹੀਂ ਯਾਦ ਪਿਕਾਲੀ ਜੀ ਚਾਹ ਸੀ ਨਾਲ ਉਹਦੇ ਨਿੰਬੂ ਸੀ ਨਾਲ ਉਹਦੇ ਸ਼ਹਿਦ ਸੀ ਮੈਂ ਇਹ ਕਿਆ ਬਲਾ ਚਾਹ ਦੇ ਨਾਲ ਨਿੰਬੂ ਨਿੰਬੂ ਦੇ ਨਾਲ ਸ਼ਹਿਦ ਉਹ ਕੋਈ ਬਲੈਕ ਟੀ ਦੇ ਨਾਲ ਕੁਛ ਐਸਾ ਸੀਗਾ ਹੁਣ ਮੈਨੂੰ ਰੱਖਤਾ ਤੇ ਮੈਨੂੰ ਕਹਿੰਦਾ ਸਰ ਸ਼ੁਰੂ ਕਰੋ ਹੁਣ ਮੈਂ ਕਿੱਥੋਂ ਸ਼ੁਰੂ ਕਰਾਂ ਮੈਂ ਦੇਖਿਆ ਹੀ ਆ ਬਲਾ ਪਹਿਲੀ ਵਾਰੀ ਮੈਂ ਕਿਹਾ ਸਰ ਤੁਸੀਂ ਸ਼ੁਰੂ ਕਰੋ ਤੁਸੀਂ ਸਾਡੇ ਸੀਨੀਅਰ ਹੋ ਮੈਂ ਖੁਦ ਦਾ ਦੇਖ ਦੇਖ ਕੇ ਕਰੀ ਜਾਊਂਗਾ ਐਡੀ ਬੱਕੀ ਸੀ ਮੇਰੇ ਫਾਈਵ ਸਟਾਰ ਹੋਟਲ ਵਾਲੀ ਚਾਹ ਜੇ ਜਾਓ ਤੇ ਚਾਹ ਨਾ ਪੀਆ ਤੇ ਦੇਖ ਕੇ ਆ ਜਾਏ ਅੱਛਾ ਫਿਰ ਜਦੋਂ ਪੀਤੀ ਫਿਰ ਮੈਂ ਉਹਨੂੰ ਦੱਸਿਆ ਕਿ ਸਰ ਮੈਂ ਇਹ ਕਰਕੇ ਮੇਰੇ ਬਾਪੂ ਨੇ ਮੈਨੂੰ ਕਿਹਾ ਤੁਹਾਨੂੰ ਲਾਇਕ ਹੈ ਮੈਂ ਉਹ ਟੈਗ ਹਟਾਉਣਾ ਚਾਹੁੰਦਾ ਆਪਾਂ ਨੂੰ ਪੇਮੈਂਟ ਵਧੀਆ ਦਿਓ ਗਾਣਾ ਜੇ ਤੁਹਾਨੂੰ ਪਸੰਦ ਆਵੇ ਮੈਂ ਆਪਣੇ ਡੈਡੀ ਨੂੰ ਗੱਡੀ ਗਿਫਟ ਕਰਦਾ ਤੇ ਜੇ ਤੁਸੀਂ ਫੇਸਬੁੱਕ ਤੇ ਜਾਓ ਤੇ ਅਮਨ ਅਵਾਰਡ ਜਦੋਂ ਤੁਸੀਂ ਸਰਚ ਕਰਦੇ ਹੋ ਤੇ ਫੇਸਬੁੱਕ ਦੇ ਉੱਤੇ ਆਪਣੀ ਉਹ ਗੱਡੀ ਗੱਡੀ ਦੇ ਨਾਲ ਇੱਕ ਪਾਸੇ ਮੈਂ ਖੜਾ ਤੇ ਇੱਕ ਪਾਸੇ ਮੇਰੀ ਮੰਮੀ ਤੇ ਮੇਰਾ ਡੈਡੀ ਖੜਾ अपने मां बाप के सपने आप पूरे कर सकी ता करके दस रहे हैं जो मैं किते मैनू कितनी खुशी हुई मैं दस नहीं सकता बयान नहीं कर सकता फिर गगन कोकरी ने जो गाना सिलेक्ट किया जी पेमेंट की क्या चक्कर ही थोड़ा यह ड्रीम है आप जरूर पूरा करा ਜਿਹੜਾ ਉਹਨੇ ਉਹ ਗਾਣਾ ਸਿਲੈਕਟ ਕੀਤਾ ਸੀਗਾ ਉਹ ਮੈਂ ਗਾਣੇ ਦੇ ਦੋ ਬੋਲ ਸੁਣਾ ਦਾਂ ਮੁੰਡਿਆਂ ਵੱਲੋਂ ਜ਼ਰੂਰ ਪਾਜੀ ਜ਼ਰੂਰ ਪਾਜੀ ਕੁੜੀਆਂ ਅੱਛਾ ਬਾਕੀ ਤੁਸੀਂ ਬੋਲੋ ਬੇਟਾ ਸਾਰਾ ਫੋਨ ਫੋਨ ਵਾਲੇ ਪਾਸੇ ਤੇ ਹਾਂਜੀ ਕਰ ਲਓ ਕੋਲ ਰਿਕਾਰਡ ਭਾਈ ਕੈਮਰਾ ਆਨ ਵੇ ਮੇਰੇ ਹੱਥ 'ਚ ਕਲੀਰੇ ਤੇਰੇ ਹੱਥ ਕਿਰਪਾਨ ਸੀ ਮੈਂ ਵੀ ਲੱਗਦੀ ਸੀ ਰਾਣੀ ਤੇਰੀ ਰਾਜਿਆਂ ਜੀ ਸ਼ਾਨ ਸੀ ਤੇਰੀ ਬੇਬੇ ਸਿਰੋਂ ਪਾਣੀ ਵਾਰਦੀ ਬੇਬੇ ਸਿਰੋਂ ਪਾਣੀ ਵਾਰਦੀ ਮੈਂ ਵੀ ਪੇਰੀ ਉਹਦੇ ਪਈ ਜਾਨੀ ਹਾਂ
ਵੇ ਮੈਂ ਸੁਪਨੇ ਚ ਰੋਜ਼ ਦੇਖਦੀ ਲਾਵਾਂ ਤੇਰੇ ਨਾਲ ਲਈ ਜਾਨੀਆਂ ਵੇ ਮੈਂ ਸੁਪਨੇ ਚ ਰੋਜ਼ ਦੇਖਦੀ ਲਾਵਾਂ ਤੇਰੇ ਨਾਲ ਲਈ ਜਾਨੀਆਂ ਥੈਂਕ ਯੂ ਜੀ ਇਹ ਗਾਣਾ ਉਹਨਾਂ ਨੇ ਸਿਲੈਕਟ ਕੀਤਾ ਸੀਗਾ ਤੇ ਇਹ ਗਾਣੇ ਨੂੰ ਤਕਰੀਬਨ 22 ਮਿਲੀਅਨ ਦੇ ਕਿਉਂ ਵੀਊ ਹੈਗੇ ਤੇ ਬੜਾ ਅੱਛਾ ਆ ਰਿਹਾ ਇਹ ਗਾਣਾ ਤੇ ਇਸ ਤਰੀਕੇ ਨਾਲ ਮੈਂ ਆਪਣਾ ਜਿਹੜਾ ਡ੍ਰੀਮ ਸੀ ਉਹ ਪੂਰਾ ਕੀਤਾ ਹੁਣ ਮੈਂ ਤੁਹਾਨੂੰ ਦੱਸ ਰਿਹਾ ਜਿਹੜਾ ਆਪਣਾ ਚੰਡੀਗੜ੍ਹ ਸੌਂਗ ਆ ਇਹ ਸੁਣਿਆ ਕਿ ਨਹੀਂ ਸੁਣਿਆ ਸੁਣਿਆ ਜੀ ਆ ਗਿਆ ਹੋਰ ਵਾਰ ਥੈਂਕ ਯੂ ਸੋ ਮਚ ਜਿਹਨੇ ਨਹੀਂ ਵੀ ਸੁਣਿਆ ਹੋਊਗਾ ਕਹਿ ਰਿਹਾ ਕਰੋ ਯਾਰ ਕੋਈ ਚੱਕਰ ਵਾਲੀ ਗੱਲ ਹੌਸਲਾ ਬਦੇ ਨਾਲ ਦਾ ਅਸੀਂ ਕਿਹੜਾ ਪੈਸੇ ਲੈ ਕੇ ਗਾਉਂਦੇ ਚੰਡੀਗੜ੍ਹ ਦੇ ਦੋ ਲੈਣਾ ਸੁਣਾ ਜ਼ਰੂਰ ਉਹ ਕੈਮਰੇ ਵਾਲੇ ਪਾਸੇ ਧਿਆਨ ਦੇ ਕੈਮਰਾ ਇੱਥੇ ਰੱਖ ਕੇ ਥੱਲੇ ਵੇਖੀ ਜਾਂਦਾ ਛੱਡ ਤੇ ਨੇ ਕੰਮ ਚੋ ਗਣਾਈ ਜਾਣਾ ਹੈ ਉਹ ਕਿੱਥੇ ਅਸਤਾ ਬਾਂਸ ਖਾਈ ਜਾਣਾ ਹੈ ਪੁੱਛ ਲਈ ਅਬੋਰ ਵਾਲੇ ਕਿੱਦਾਂ ਸਾਂਭਦੇ ਜਿੰਨਾਂ ਨੂੰ ਤੂੰ ਫੁੱਲ ਤੇ ਡਰਾਈ ਜਾਣਾ ਉਹ ਦਿੱਤੀ ਤੈਨੂੰ ਵਾਰਨਿੰਗ ਨੋਟ ਕਰ ਲੈ ਦਿੱਤੀ ਤੈਨੂੰ ਵਾਰਨਿੰਗ ਨੋਟ ਕਰ ਲੈ ਫਿਰ ਨਾ ਕਹੀਂ ਤੂੰ ਕਾਕਾ ਚੱਕਿਆ ਗਿਆ ਉਦੋਂ ਨਾ ਕਚਹਿਰੀਆਂ ਚ ਨਾ ਬੋਲਦਾ ਜਦੋਂ ਦਾ ਗਲਾਸ ਵਿੱਚ ਕੱਟਿਆ ਗਿਆ ਥੈਂਕ ਯੂ ਸਭ ਤੋਂ ਪਹਿਲਾਂ ਮੇਰੇ ਜਿਹੜਾ ਡ੍ਰੀਮ ਸੀ ਇਹੀ ਸੀਗਾ ਵੀ ਮੈਂ ਵੀ ਨਾ ਬੈਕ ਮੈਂਚਰ ਸੀ ਪਿੱਛੇ ਬੈਠਾ ਉਦੋਂ ਐਂ ਹੁੰਦਾ ਸੀ ਵੀ ਯਾਰ ਮੈਡਮ ਕਿਤੇ ਮੇਰਾ ਨਾਂ ਨਾ ਲੈ ਦੇ ਮੈਨੂੰ ਨਾ ਕਹਦੇ ਵੀ ਖੜ ਕੇ ਵੀ ਪਾਠ ਪਾੜੋ ਇੰਨੇ ਇੰਨਾ ਲਾਇਕ ਸੀਗੇ ਵੀ ਪਿੱਛੇ ਹੀ ਔਰ ਉਹਦੇ ਕਰਕੇ ਕਿਆ ਹੈ ਕਿ ਮਨ 'ਚ ਸੀਗਾ ਕਿ ਯਾਰ ਹਿੱਟ ਹੋਣਾ ਵਾਸਤੇ ਤਾਂ ਮਰਜ਼ੀ ਸਟਰਗਲ ਕਰਨਾ ਸ਼ੁਰੂ ਕੀਤਾ ਮੈਂ ਚੰਡੀਗੜ੍ਹ ਜਾ ਕੇ ਮੈਂ ਬਹੁਤ ਸਾਰੇ ਉੱਥੇ ਕੰਮ ਸ਼ੁਰੂ ਕੀਤਾ ਜਿਵੇਂ ਡਬਿੰਗ ਦਾ ਕੰਮ ਹੋ ਗਿਆ ਉੱਥੇ ਸਟੂਡੀਓ 'ਚ ਚਲੇ ਗਏ ਮੈਂ ਉਹਨੂੰ ਇਹ ਵੀ ਤੱਕ ਕਹਿੰਦਾ ਮੈਂ ਕਿਹਾ ਸਰ ਸਾਫ਼ ਸਫਾਈ ਤੱਕ ਕਰ ਦੂੰਗਾ ਵੀ ਸਾਨੂੰ ਤੁਸੀਂ ਕਲਾਕਾਰ ਜਿਹੜੇ ਵੱਡੇ ਹੁੰਦੇ ਉਹਨਾਂ ਨਾਲ ਮਿਲਾਇਆ ਕਰੋ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ ਉੱਥੋਂ ਅਸੀਂ ਸ਼ੁਰੂਆਤ ਕੀਤੀ ਤੁਸੀਂ ਦੇਖ ਸਕਦੇ ਹੋ ਤੁਸੀਂ ਜਦੋਂ ਆਪਣੇ ਮੇਰੇ ਜਦੋਂ ਫੇਸਬੁੱਕ ਦੇਖਦੇ ਹੋ ਮੇਰੇ ਇੰਸਟਾਗ੍ਰਾਮ ਦੇਖਦੇ ਹੋ ਮੇਰੇ ਸਾਰੇ ਆਰਟਿਸਟਾਂ ਨਾਲ ਉਹਦੀ ਫੋਟੋ ਹੈਗੀ ਹੈ ਮੇਰੀ ਸਟੱਡੀ ਦਾ ਕਰਕੇ ਮੈਨੂੰ ਜੋ ਮਾਣ ਮਹਿਸੂਸ ਹੋਇਆ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਸੀਗਾ ਕਿ ਸਾਨੂੰ ਲੋਕ ਸਿੰਗਰ ਸਮਝਦੇ ਨੇ ਇਹ ਸਮਝਦੇ ਨੇ ਕਿ ਚਲੋ ਗਾਉਣ ਵਾਲੇ ਹੈਗੇ ਨੇ ਮੈਂ ਉਹਦੇ ਨਾਲ ਨਾਲ ਮੈਂ ਹੁਣ ਸਤਿਅਮ ਗਰਲਸ ਕਾਲਜ ਗਿਆ ਉਸ ਤੋਂ ਬਾਅਦ ਮੇਰਾ ਹੁਣ ਇਸ ਤੋਂ ਬਾਅਦ ਜਿਹੜਾ ਮੇਰਾ ਸ਼ਡਿਊਲ ਹੈ ਗੋਪੀ ਚੰਦ ਗਰਲਸ ਕਾਲਜ ਦੇ ਵਿੱਚ ਹੈਗਾ ਮੈਂ ਦੱਸਣਾ ਇਹ ਚਾਹੁੰਦਾ ਕਿ ਯਾਰ ਆਪਣੇ ਜਿਹੜੇ ਸ਼ੌਂਕ ਨੇ ਉਹ ਇੱਕ ਪਾਸੇ ਸਟੱਡੀ ਇੱਕ ਪਾਸੇ ਸਟੱਡੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਸਟੱਡੀ ਕਿੰਨੀ ਕੁ ਇੰਪੋਰਟੈਂਟ ਹੈ ਮੈਂ ਤੁਹਾਨੂੰ ਦੱਸ ਦੇਣਾ ਕਿ ਜਦੋਂ ਮੇਰੀ ਫਸਟ ਮੀਟ ਹੋਈ ਸਿੱਧੂ ਮੂਸੇਵਾਲੇ ਨਾਲ ਤਾਂ ਸਿੱਧੂ ਮੂਸੇਵਾਲਾ ਬੈਠਾ ਹੋਇਆ ਬੰਦਾ ਜਦੋਂ ਉਹਨੂੰ ਲਾ ਕੇ ਦੱਸਿਆ ਬੰਦੇ ਨੇ ਕਿ ਫਲਾਨਾ ਬੰਦਾ ਆਇਆ ਅਤੇ ਉਹਦੇ ਕੋਲ ਆਹ ਕੁਛ ਹੈਗਾ ਅਤੇ ਉਹਨੇ ਆਹ ਕੁਛ ਕੀਤਾ ਹੋਇਆ ਅਤੇ ਮੂਸੇਵਾਲਾ ਮੈਨੂੰ ਖੜ੍ਹੇ ਹੋ ਕੇ ਮਿਲ ਕੇ ਇਹ ਗੱਲ ਕਹਿ ਰਿਹਾ ਕਿ ਸਰ ਤੁਹਾਡੇ ਨਾਲ ਮਿਲ ਕੇ ਮਜ਼ਾ ਆ ਗਿਆ ਅਸੀਂ ਪੜ੍ਹੇ ਲਿਖੇ ਆਰਟਿਸਟ ਨੂੰ ਮਿਲ ਰਹੇ ਕੋਈ ਵੀ ਤੁਸੀਂ ਅੱਜ ਗੋਲ ਅਚੀਵ ਕਰਦੇ ਹੋ ਉਹਦੇ ਵਿੱਚ ਪੜ੍ਹਾਈ ਦਾ ਕਿੰਨਾ ਕੁ ਵੱਡਾ ਰੋਲ ਹੈ ਇੱਥੋਂ ਮੈਨੂੰ ਨਹੀਂ ਲੱਗਦਾ ਕਿ ਬੀ ਏ ਵਾਲੇ ਬੰਦਿਆਂ ਨੂੰ ਦੱਸਣ ਦੀ ਲੋੜ ਹੈਗੀ ਕਿ ਕਿੰਨਾ ਕੁ ਇੰਪੋਰਟੈਂਟ ਰੋਲ ਹੈਗਾ ਸਿਰਫ ਜਿਹੜੀ ਪ੍ਰੋਬਲਮ ਆਉਂਦੀ ਹੈਗੀ ਹੈ ਮੈਂ ਸਿਰਫ ਉਸ 'ਤੇ ਜੇ ਗੱਲ ਕਰਾਂ ਤਾਂ ਪ੍ਰੋਬਲਮ ਜਿਹੜੀ ਡਿਸਟਰਬੈਂਸ ਆਉਂਦੀ ਹੈਗੀ ਹੈ ਕਿਤੇ ਨਾ ਕਿਤੇ ਸਾਨੂੰ ਘਰੋਂ ਦੀ ਗਰੀਬੀ ਕਿਤੇ ਨਾ ਕਿਤੇ ਸਾਡਾ ਕੰਸਨਟ੍ਰੇਸ਼ਨ ਜਿਹੜਾ ਨਹੀਂ ਬਣਦਾ ਅਤੇ ਕਿਤੇ ਨਾ ਕਿਤੇ ਸਾਡੀ ਕੰਪਨੀ ਕੰਪਨੀ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ ਜਦੋਂ ਤੁਸੀਂ ਕਾਮਯਾਬ ਹੁੰਦੇ ਹੋ ਅੱਜ ਅਗਰ ਮੈਂ ਇੱਥੇ ਖੜਾ ਹਾਂ ਤਾਂ ਮੈਂ ਕਿਸੇ ਯਾਰ ਦੋਸਤ ਦਾ ਨਾਮ ਨਹੀਂ ਲਊਂਗਾ ਮਾਣ ਨਾਲ ਵੀ ਯਾਰ ਫਲਾਣੇ ਨੇ ਆਹ ਕਰਤਾ ਅਤੇ ਮੈਂ ਤਾਂ ਇੱਥੇ ਫਲਾਣੇ ਨੇ ਆਪਣੀ ਮਿਹਨਤ ਨਾਲ ਮੈਂ ਇੱਥੋਂ ਤੱਕ ਪਹੁੰਚਿਆ ਕਿਉਂਕਿ ਪਤਾ ਸੀਗਾ ਦੇਖੋ ਇੰਨੀ ਕੁ ਗੱਲ 'ਤੇ ਮੰਨ ਕੇ ਚੱਲੋ ਕਿ ਪੈਦਾ ਆਪਾਂ ਇਕੱਲੇ ਹੋਏ ਹਾਂ ਮਰਾਂਗੇ ਇਕੱਲੇ ਅਤੇ ਜੀਣਾ ਵੀ ਇਕੱਲੇ ਹੀ ਪੈਣਾ ਇੱਥੇ ਕੋਈ ਆਪਾਂ ਜ਼ਿਆਦਾਤਰ ਹੁੰਦਾ ਕਿ ਮੁੰਡਿਆਂ ਦੇ ਵਿੱਚ ਵੀ ਕੁੜੀਆਂ ਦੇ ਵਿੱਚ ਵੀ ਕਿ ਜੇ ਐਡਮਿਸ਼ਨ ਲੈਣਾ ਜਿੱਥੇ ਆਹ ਲਏਗਾ ਉੱਥੇ ਮੈਂ ਐਵੇਂ ਹੁੰਦਾ ਕੁੜੀਆਂ ਦਾ ਜਿੱਥੇ ਮੇਰੀ ਸਹੇਲੀ ਲਏਗੀ ਉੱਥੇ ਸਾਨੂੰ ਆਉਣਾ ਜਾਣਾ ਸੌਖਾ ਹੋ ਜੂਗਾ ਸਾਨੂੰ ਕਿਤਾਬਾਂ ਦੀ ਐਕਸਚੇਂਜ ਕਰਨਾ ਸੌਖਾ ਹੋ ਜੂਗਾ ਇਸੇ ਕਰਕੇ ਨਾ ਲੇਕਿਨ ਤਕਰੀਬਨ ਮੈਨੂੰ ਇਹ ਲੱਗਦਾ ਕਿ ਜਿਹੜਾ ਮੇਰਾ ਐਕਸਪੀਰੀਅੰਸ ਹੈ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਕਿ ਸਾਨੂੰ ਜਿੱਥੋਂ ਜਦੋਂ ਸਾਨੂੰ ਆਪਾਂ ਸੈਲਫ ਡਿਪੈਂਡ ਹੋ ਜਾਂਦੇ ਹਾਂ ਜਦੋਂ ਸਾਨੂੰ ਆਪਣੇ ਆਪ 'ਤੇ ਗਰਵ ਹੁੰਦਾ ਜਦੋਂ ਸਾਨੂੰ ਆਪਣੇ ਆਪ ਦਾ ਪਤਾ ਲੱਗ ਜਾਂਦਾ ਹੈ ਕਿ ਅਸੀਂ ਇਕੱਲੇ ਕਰ ਸਕਦੇ ਹਾਂ ਸਾਡੀ ਜਿੱਤ ਉਦੋਂ ਹੀ ਹੁੰਦੀ ਹੈ ਜਦੋਂ ਆਪਾਂ ਡਿਪੈਂਡ ਰਹਿੰਦੇ ਹਾਂ ਭਾਵੇਂ ਸਾਡੇ ਦੋਸਤ ਹੋਣ ਭਾਵੇਂ ਸਾਡੇ ਮਾਂ ਬਾਪ ਹੋਣ ਭਾਵੇਂ ਸਾਡਾ ਟੀਚਰ ਕੋਈ ਡਿਪੈਂਡ ਜਦੋਂ ਆਪਾਂ ਰਹਿੰਦੇ ਹਾਂ ਫਿਰ ਆਪਾਂ ਕਾਮਯਾਬ ਨਹੀਂ ਹੋ ਸਕਦੇ ਸਾਨੂੰ ਮੈਨੂੰ ਬੜੇ ਤਰ੍ਹਾਂ ਦੇ ਕੁਸ਼ਚਨ ਪੁੱਛਿਆ ਜਾਂਦਾ ਮੈਂ ਜਿਵੇਂ ਤੁਹਾਡੇ ਨਾਲ ਹੀ ਜਦੋਂ ਆਪਣਾ ਮੇਰਾ ਸੈਸ਼ਨ ਮੇਰਾ 2-4 ਮਿੰਟ ਦਾ ਹੋਰ ਰਹਿ ਗਿਆ ਖਤਮ ਕਰਨ ਤੋਂ ਬਾਅਦ ਮੈਂ ਤੁਹਾਨੂੰ ਵੀ ਰਿਕੁਐਸਟ ਜ਼ਰੂਰ ਕਰੂੰਗਾ ਕਿ ਤੁਸੀਂ ਕੁਸ਼ਚਨ ਜ਼ਰੂਰ ਪੁੱਛੋ ਤੁਹਾਡੇ ਕੋਲ ਕੁਸ਼ਚਨ ਹੋਣੇ ਚਾਹੀਦੇ ਨੇ ਇੱਕ ਪੜ੍ਹਿਆ ਲਿਖਿਆ ਜਦੋਂ ਬੰਦਾ ਕੁਸ਼ਚਨ ਕਰਦਾ ਨਾ ਵੀ ਆ ਕਿਉਂ ਅਤੇ ਆ ਕਿਵੇਂ ਫਿਰ ਜਾ ਕੇ ਸੁਸਾਇਟੀ ਦੇ ਵਿੱਚ ਚੇਂਜ ਹੁੰਦਾ ਅਤੇ ਇਹ ਮੌਕਾ
ਸਾਨੂੰ ਹਰ ਵਾਰ ਨਹੀਂ ਮਿਲਦਾ ਇਹ ਮੌਕਾ ਸਿਰਫ ਸਿਰਫ ਸਾਨੂੰ ਉਦੋਂ ਹੀ ਮਿਲਦਾ ਜਿੰਨਾ ਚਿਰ ਆਪਾਂ ਸਟੂਡੈਂਟ ਹੁੰਦੇ ਹਾਂ ਜਦੋਂ ਆਪਾਂ ਇਹ ਸਟੂਡੈਂਟ ਲਾਈਫ ਲਾ ਰਹੇ ਹੁੰਦੇ ਹਾਂ ਜਾਂ ਜਦੋਂ ਆਪਾਂ ਪੜ੍ਹ ਲਿਖ ਕੇ ਕੁਛ ਹਾਸਿਲ ਕਰ ਲੈਂਦੇ ਹਾਂ ਇੱਕ ਛੋਟੀ ਜਿਹੀ ਗੱਲ ਸੁਣਾਉਣਾ ਬਿਲ ਗੇਟਸ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਉਹਨੂੰ ਪੱਤਰਕਾਰ ਪੁੱਛਦਾ ਕਹਿੰਦਾ ਸਰ ਤੁਸੀਂ ਇੰਨੇ ਅਮੀਰ ਕਿੱਦਾਂ ਹੋ ਬਿਲ ਗੇਟਸ ਕਹਿੰਦਾ ਕੋਈ ਚੱਕਰ ਨਹੀਂ ਸਰ ਉਹਨੇ ਆਪਦੇ ਜੇਬ 'ਚੋਂ ਚੈੱਕ ਬੁੱਕ ਕੱਢਿਆ ਤਾਂ ਉਹਦੇ 'ਤੇ ਰੱਖਦਾ ਕਹਿੰਦਾ ਤੁਸੀਂ ਸਾਈਨ ਕਰ ਲਓ ਜਿੰਨੀਆਂ ਮੌਤ ਚਾਹੀਦੇ ਪਾ ਕਹਿੰਦਾ ਨਹੀਂ ਸਰ ਮੈਂ ਵੈਸੇ ਪੁੱਛਿਆ ਤੁਸੀਂ ਇੰਨੇ ਅਮੀਰ ਕਿੱਦਾਂ ਹੋ ਕਹਿੰਦਾ ਕੋਈ ਗੱਲ ਨਹੀਂ ਉਹਨੇ ਚੈੱਕ ਬੁੱਕ ਚੈੱਕ ਉਹਨੇ ਜੇਬ 'ਚ ਪਾ ਕਹਿੰਦਾ ਹੁਣ ਪੁੱਛ ਕਹਿੰਦਾ ਸਰ ਤੁਸੀਂ ਇੰਨੇ ਅਮੀਰ ਕਿੱਦਾਂ ਹੋ ਕਹਿੰਦਾ ਇੱਦਾਂ ਹੀ ਬਣੇ ਤੈਨੂੰ ਮੌਕਾ ਮਿਲਿਆ ਸੀ ਤੂੰ ਛੱਡਤਾ ਮੈਂ ਕਦੀ ਮੌਕਾ ਨਹੀਂ ਛੱਡਦਾ ਮੌਕਾ ਨਹੀਂ ਛੱਡਣਾ ਆਹ ਜਿਹੜਾ ਅੱਜ ਮੌਕਾ ਮਿਲਿਆ ਇਹਨੂੰ ਆਪਾਂ ਕੈਸ਼ ਕਰੀਏ ਹੁੰਦਾ ਕਿਆ ਹੈ ਕਿ ਆਹ ਜਿਹੜੀ ਏਜ ਹੈ ਬੜਾ ਮਨ ਕਰਦਾ ਹੈ ਕਿ ਯਾਰ ਬੋਏਫ੍ਰੈਂਡ ਹੋਵੇ ਗਰਲਫ੍ਰੈਂਡ ਹੋਵੇ ਦੋਸਤ ਹੋਵੇ ਜਿਹੜੀ ਸਭ ਤੋਂ ਜ਼ਿਆਦਾ ਡਿਸਟਰਬ ਕਰਦੀ ਹੈ ਇਸ ਏਜ ਨੂੰ ਆਹ ਚੀਜ਼ ਡਿਸਟਰਬ ਕਰਦੀ ਹੈ ਜਿਹੜਾ ਇਸ ਚੀਜ਼ ਤੋਂ ਬਚ ਜਾਂਦਾ ਹੈ ਉਹ ਅੱਗੇ ਕਾਮਯਾਬ ਹੋ ਜਾਂਦਾ ਸਿਰਫ ਦੇਖ ਇੱਕ ਲਾਈਨ ਯਾਦ ਰੱਖਿਆ ਜੇ ਜ਼ਿੰਦਗੀ ਦੇ ਵਿੱਚ ਜਿਹੜਾ ਅੱਜ ਨਜ਼ਾਰੇ ਲਏਗਾ ਉਹ ਸਾਰੀ ਜ਼ਿੰਦਗੀ ਪਰੇਸ਼ਾਨ ਹੁੰਦਾ ਜਿਹੜਾ ਅੱਜ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਅੱਗੇ ਆ ਗਿਆ ਉਹ ਸਾਰੀ ਜ਼ਿੰਦਗੀ ਨਜ਼ਾਰੇ ਅਗਲੇ ਨੂੰ ਪਤਾ ਵੀ ਨਹੀਂ ਹੁੰਦਾ ਦੋ ਜਣੇ ਮੱਲੀ ਬੈਠੇ ਹੁੰਦੇ ਆ ਤੇਰੀ ਆ ਰਹੀ ਹੈ ਸਹੀ ਹੈ ਜੀ ਸਹੀ ਹੈ ਇੱਕ ਚੋਂ ਮੜਾ ਜੇ ਬਾਹਰ ਆ ਗਿਆ ਨਾ ਉਹ ਤੇਰੇ ਵਾਲੀ ਮੇਰੇ ਵਾਲੀ ਤੁਹਾਡੇ ਪਿੱਛੇ ਪਿੱਛੇ ਹੋ ਇਹ ਰਿਐਲਿਟੀ ਹੈ ਇਹ ਚੀਜ਼ਾਂ ਅਸੀਂ ਫੇਸ ਕੀਤੀਆਂ ਮੈਂ ਨੌਜਵਾਨ ਚੰਡੀਗੜ੍ਹ ਚਲਾ ਗਿਆ ਲਾਇਬ੍ਰੇਰੀ ਵਿੱਚ ਇੱਥੇ ਪੜ੍ਹਦੇ ਹੁੰਦੇ ਸੀਗੇ ਹੁਣ ਮੇਰੀ ਜਿਹੜੀ ਫਰੈਂਡ ਸੀਗੀ ਇੱਥੇ ਤਾਂ ਮੈਂ ਲੱਗਾ ਗੱਲ ਕਰਨਾ ਵੀ ਯਾਰ ਉਹ ਯਾਰ ਕੀ ਕਰ ਇੱਥੇ ਜਿਹੜੀ ਮੇਰੀ ਗਰਲਫ੍ਰੈਂਡ ਸੀਗੀ ਇੱਥੇ ਬੈਠ ਕੇ ਪੜ੍ਹ ਰਹੀ ਹੈ ਮੈਂ ਨਾਲ ਬੈਠਾ ਜਦੋਂ ਨਵੇਂ ਨਵੇਂ ਉਹ ਤਾਂ ਨਹੀਂ ਬਣੀ ਸੀ ਬਾਅਦ 'ਚ ਜਦੋਂ ਬੈਠੇ ਪੜ੍ਹ ਰਹੇ ਅਤੇ ਚਾਹ ਹੀ ਨਹੀਂ ਲੱਥਾ ਸਾਡਾ ਚੰਡੀਗੜ੍ਹ ਜਾਣ ਤੋਂ ਬਾਅਦ ਕੁੜੀਆਂ ਦੇ ਦੀਆਂ ਜਿਹੜੀ ਇੰਟਰ ਕੀਤਾ ਬੈਠੀ ਜਿੰਨਾ ਚਿਰ ਬੈਠੀ ਇਹ ਚੀਜ਼ ਸਾਨੂੰ ਬਿਲਕੁਲ ਮਜ਼ਾ ਦਿੰਦੀ ਹੈ ਬੜਾ ਅੱਛਾ ਲੱਗਦਾ ਬੜਾ ਸਵਾਦ ਆਉਂਦਾ ਲੇਕਿਨ ਉਹਦਾ ਅੱਗੇ ਜਾ ਕੇ ਨਤੀਜਾ ਮਾਣਾ ਸਾਨੂੰ ਕੋਸ਼ਿਸ਼ ਇਹ ਕਰੋ ਕਿ ਅੱਜ ਦੇ ਦਿਨ ਜਦੋਂ ਆਪਾਂ ਮਿਹਨਤ ਕਰ ਲਈ ਨਾ ਅੱਗੇ ਜਾ ਕੇ ਬੜਾ ਉਹਦਾ ਸੁੱਖ ਮਿਲੇਗਾ ਹੁਣ ਇਹ ਚੀਜ਼ ਤੋਂ ਬਚਣ ਦਾ ਤਰੀਕਾ ਕੀ ਹੈ ਇੱਕੋ ਇੱਕ ਤਰੀਕਾ ਸਾਡੇ ਕੋਲ ਏਮ ਨਹੀਂ ਹੁੰਦਾ ਆਪਾਂ ਬੱਸ ਸਟੈਂਡ ਚਲੇ ਗਏ ਆਪਾਂ ਰੇਲਵੇ ਸਟੇਸ਼ਨ ਚਲੇ ਗਏ ਉੱਥੇ ਟਿਕਟ ਕਾਊਂਟਰ 'ਤੇ ਜਾ ਕੇ ਖੜ ਜਾਈਏ ਵੀ ਭਾਈ ਟਿਕਟ ਦੇ ਦੇ ਲੱਗਣਾ ਕਿੱਥੋਂ ਦੀ ਏਮ ਤਾਂ ਹੋਵੇ ਨਾ ਅੱਜ ਆਪਾਂ ਪੜ੍ਹ ਰਹੇ ਹਾਂ ਇੱਥੋਂ ਮੈਂ ਵਿਚਾਲੇ ਵੀ ਦੋ ਚਾਰ ਬੰਦਿਆਂ ਨੂੰ ਜੇ ਮੈਂ ਹੁਣ ਪੁੱਛਾਂ ਤਾਂ ਸ਼ਾਇਦ ਕਹਿ ਦੇਣ ਮੈਂ ਡਾਕਟਰ ਬਣਨਾ ਇੰਜੀਨੀਅਰ ਬਣਨਾ ਅੱਧਿਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਂ ਬਣਨਾ ਕੀ ਹੈ ਅੱਧਿਆਂ ਨੂੰ ਪਤਾ ਨਹੀਂ ਹੁੰਦਾ ਮੈਂ ਪੜ੍ਹੀ ਕਿਉਂ ਜਾਂਦਾ ਖਾਸ ਕਰ ਵਿਚਾਰੀਆਂ ਕੁੜੀਆਂ ਨੂੰ ਘਰ ਦੇ ਕਹਿ ਦਿੰਦੇ ਤੈਨੂੰ ਤਾਂ ਪੜ੍ਹਾ ਰਹੇ ਕਿਉਂਕਿ ਤੇਰਾ ਰਿਸ਼ਤਾ ਕਰਾਂਗੇ ਤੇ ਦੱਸਣ ਯੋਗੀ ਹੋ ਜਾਈਏ ਵੀ ਸਾਡੀ ਕੁੜੀ ਬੀ ਏ ਪਾਸ ਇਹੀ ਹੈ ਕਿੰਨਾ ਕਿੰਨਾ ਰਿਐਲਿਟੀ ਹੈਗੀ ਤਾਂ ਕਰਕੇ ਸਾਨੂੰ ਸਿਰਫ ਸਾਡਾ ਪਹਿਲਾਂ ਏਮ ਜਦੋਂ ਸਾਨੂੰ ਪਤਾ ਲੱਗ ਗਿਆ ਕਿ ਭਾਈ ਸਾਹਿਬ ਮੈਂ ਕਰਨਾ ਹੀ ਕਰਨਾ ਵੀਰ ਜੀ ਮੜੀ ਆਵਾਜ਼ ਆ ਰਹੀ ਉਸਤਾਦ ਜੀ ਮੇਰੇ ਨਾਲ ਗੱਲ ਕਰੋ ਆਪਾਂ ਗੱਲ ਕਰਦੇ ਮੈਂ ਸਿਰਫ ਤੁਹਾਡੇ ਪੰਜ ਮਿੰਟ ਹੋਰ ਲਾਉਂਦਾ ਜਦੋਂ ਸਾਨੂੰ ਇਹ ਪਤਾ ਲੱਗ ਗਿਆ ਨਾ ਕਿ ਅਸੀਂ ਆਹ ਕਰਨਾ ਉਦੋਂ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ ਜਦੋਂ ਸਾਡੇ ਕੋਲ ਏਮ ਨਹੀਂ ਹੈਗਾ ਵਿਹਲਾ ਮਨ ਸ਼ੈਤਾਨ ਦਾ ਘਰ ਵਾਲਾ ਗੱਲ ਹੋ ਜਾਂਦੀ ਹੈਗੀ ਹੈ ਜਦੋਂ ਸਾਡੇ ਕੋਲ ਏਮ ਨਹੀਂ ਹੈਗਾ ਉਦੋਂ ਇਹ ਚੀਜ਼ਾਂ ਬਿਲਕੁਲ ਡਿਸਟਰਬ ਕਰਦੀਆਂ ਹੈਗੀਆਂ ਔਰ ਸੱਚ ਮੰਨੋ ਜੇ ਮੈਂ ਸਤਿਅਮ ਗਰਲਸ ਕਾਲਜ ਗਿਆ ਇੰਨੇ ਲੋਕ ਫੋਟੋਆਂ ਕਰਾ ਰਹੇ ਨੇ ਇੰਨੇ ਮੈਨੂੰ ਮੈਸੇਜਸ ਆ ਰਹੇ ਨੇ ਇੰਨੇ ਕਾਲ ਆ ਰਹੇ ਨੇ ਉਹ ਅਚੀਵਮੈਂਟ ਦਾ ਕਰਕੇ ਤੁਹਾਡੇ ਕੋਲ ਅਚੀਵਮੈਂਟ ਹੈ ਤਾਂ ਲੋਕ ਤੁਹਾਨੂੰ ਸਲਾਮ ਕਰਦੇ ਤੁਹਾਡੇ ਕੋਲ ਸਟੇਟਸ ਹੋਣਾ ਚਾਹੀਦਾ ਹੈਗਾ ਅੱਜ ਮੈਂ ਇੱਥੇ ਖੜ ਕੇ ਬੋਲ ਰਿਹਾ ਸਟੇਟਸ ਦਾ ਕਰਕੇ ਲੋਕ ਮੇਰੇ ਨਾਲ ਸੈਲਫੀਆਂ ਕਰਾ ਰਹੇ ਕੋਈ ਮੈਂ ਬਹੁਤ ਸੋਹਣਾ ਨਹੀਂ ਹੈਗਾ ਮੇਰੇ ਨਾਲ ਸੋਹਣੇ ਸੋਹਣੇ ਮੁੰਡੇ ਬੈਠੇ ਹੁੰਦੇ ਆ ਵਾਲ ਵੂਲ ਖੜੇ ਕੀਤੇ ਹੋਏ ਰੰਗ ਕਰਾਏ ਹੋਏ ਉਹਨਾਂ ਨੂੰ ਕੋਈ ਕਰਾ ਸਟੇਟਸ ਦਾ ਕਰ ਤੁਹਾਡਾ ਸਟੇਟਸ ਬਣਾਉਣਾ ਜ਼ਿਆਦਾ ਜ਼ਰੂਰੀ ਹੈ ਲੇਕਿਨ ਇਹ ਸਿਰਫ ਗੱਲ ਹੈ ਕਿ ਥੋੜ੍ਹਾ ਜਿਹਾ ਟਾਈਮ ਦੀ ਬੰਦਾ ਟਾਈਮ ਨਾਲ ਸਮਝ ਲੈਂਦਾ ਅਤੇ ਕਈ ਸਮਝਣ 'ਚ ਟਾਈਮ ਲੱਗ ਜਾਂਦਾ ਉਹਨੇ ਚਿਰ ਨੂੰ ਟਾਈਮ ਲੰਘ ਗਿਆ ਸਹੀ ਗੱਲ ਕਹਿ ਰਹੇ ਸਹੀ ਹੈ ਜੀ ਇਸ ਕਰਕੇ ਸਿਰਫ ਮੈਂ ਆਪਦਾ ਐਕਸਪੀਰੀਅੰਸ ਕਰਨਾ ਇਸ ਕਰਕੇ ਸ਼ੇਅਰ ਕੀਤਾ ਕਿਉਂਕਿ ਬਿਕੋਜ਼ ਆਹ ਜਿਹੜੀ ਗੱਲ ਤਕਰੀਬਨ ਟੀਚਰਸ ਵਗੈਰਾ ਨਹੀਂ ਕਰ ਸਕਦੇ ਬਿਕੋਜ਼ ਇਹ ਲੱਗਦਾ ਹੁੰਦਾ ਵੀ ਇੱਕ ਬੰਦਾ ਜਦੋਂ ਗੱਲ ਕਰਦਾ ਜਦੋਂ ਆਪਾਂ ਐਵੇਂ ਪੁਆਇੰਟ ਆਊਟ ਕਰਦੇ ਹਾਂ ਤੇ ਅੱਧੇ ਤੋਂ ਜ਼ਿਆਦਾ ਜਿਹੜੇ ਹੁੰਦੇ ਨੇ ਉਹ ਖੜੇ ਹੋ ਕੇ ਕਹਿੰਦੇ ਵੀ ਸਰ ਸਾਡੇ ਬਾਰੇ ਨਾ ਬੋਲੋ ਕਿ ਸਾਡੀ ਕੋਈ ਗਰਲਫ੍ਰੈਂਡ ਨਹੀਂ ਹੈਗੀ ਸਾਡੇ ਬਾਰੇ ਨਾ ਬੋਲੋ ਕਿ ਸਾਡਾ ਕੋਈ ਬੋਏਫ੍ਰੈਂਡ ਨਹੀਂ ਹੈਗਾ ਅਰੇ ਕਾਮਨ ਗੱਲ ਹੈ ਇਹ ਚੀਜ਼ ਇੱਕ ਬਹੁਤ ਵੱਡੀ ਬਿਮਾਰੀ ਹੈ ਇਹ ਚੀਜ਼ ਇੱਕ ਬਹੁਤ ਵੱਡਾ ਡਿਸਟਰਬੈਂਸ ਪੈਦਾ ਕਰਦੀ ਹੈ ਤੁਸੀਂ ਮੰਨੋਗੇ ਇਹੋ ਜਿਹੇ ਜਿਹੇ ਕੇਸ ਤੁਸੀਂ ਆਪਸ 'ਚ ਵੀ ਦੇਖੇ ਹੋਣ ਕਹਿੰਦਾ ਮੈਂ ਇਸ ਕੁੜੀ ਪਿੱਛੇ 2 ਸਾਲ ਲੱਗਾ ਰਿਹਾ ਫਿਰ ਹਾਂ ਕੀਤੀ ਅਰੇ 2 ਸਾਲਾਂ ਦੇ ਵਿੱਚ ਤੂੰ UPSC ਕਲੀਅਰ ਕਰਦਾ ਤੇ ਪਤੰਦਰਾ ਸਾਰਾ ਪਿੰਡ ਤੇਰੇ ਤੇ ਮਾਣ ਕਰਦਾ ਸਾਰਾ ਪਿੰਡ ਮਾਣ ਕਰਦਾ ਨਹੀਂ
ਬੜੇ ਕੇਸ ਤੁਸੀਂ ਦੇਖੇ ਹੋਣਗੇ ਆ ਮੁੰਡੇ ਨੇ ਨਹਿਰ ਛਾਲ ਮਾਰਦੀ ਕੁੜੀ ਪਿੱਛੇ ਹੋ ਗਿਆ ਮੁੰਡਾ ਕੋਈ ਐਸਾ ਕੇਸ ਦੇਖਿਆ ਵੀ ਇੱਕ ਮੁੰਡਾ ਇਸ ਕਰਕੇ ਨਹਿਰ ਛਾਲ ਮਾਰ ਰਿਹਾ ਵੀ ਸਾਡੀ ਤੇ ਗਰੀਬੀ ਨਹੀਂ ਕੱਟੀ ਜਾ ਰਹੀ ਜਾਂ ਸਾਨੂੰ ਪਰੇਸ਼ਾਨੀ ਬਹੁਤ ਜ਼ਿਆਦਾ ਹੈ ਜਾਂ ਮੇਰਾ ਪੇਪਰ ਕਲੀਅਰ ਨਹੀਂ ਹੋ ਰਿਹਾ ਯੂਪੀਐਸਸੀ ਕਲੀਅਰ ਨਹੀਂ ਹੋ ਰਿਹਾ ਇੱਥੇ ਜਿਹੜੇ ਵੀ ਸਕੂਲ ਮੈਂ ਕਾਲਜਸ ਦੇ ਵਿੱਚ ਜਾਣਾ ਕਿਸੇ ਨੂੰ ਪੁੱਛਣਾ ਭਾਈ ਕੀ ਕਰਨਾ ਜ਼ਿੰਦਗੀ ਦੇ ਵਿੱਚ ਕਹਿੰਦਾ ਜੀ ਜੀਐਨਐਮ ਕਰਨਾ ਏਐਨਐਮ ਕਰਨਾ ਬੀਐਡ ਕਰਨੀ ਹੈ ਆਈਟੀਟੀ ਕਰਨੀ ਹੈ ਕੋਈ ਨਹੀਂ ਕਹਿੰਦਾ ਕਿ ਸਰ ਐਸਡੀਐਮ ਲੱਗਣਾ ਹੈ ਡੀਐਸਪੀ ਲੱਗਣਾ ਹੈ ਆਫੀਸਰ ਲੱਗਣਾ ਹੈ ਮੋਢੇ ਤੇ ਸਟਾਰ ਹੋਣੇ ਚਾਹੀਦੇ ਸਰ ਸਰ ਮੈਂ ਚਾਹੁੰਦਾ ਕਿ ਲੋਕ ਮੈਨੂੰ ਸਲੂਟ ਮਾਰਨ ਆਪਣੇ ਚਿੱਤੇ ਬੈਠੇ ਨਾ ਡੀਐਸਪੀ ਐਸਐਸਪੀ ਕੋਲ ਇਹ ਸਾਰੇ ਸਪਾਟੇ ਨੇ ਮਨ ਚ ਜਜ਼ਬਾ ਤੇ ਰੱਖੋ ਯਾਰ ਸੁਪਨੇ ਦੇਖਣ ਦੇ ਤੇ ਕੋਈ ਟੈਕਸ ਨਹੀਂ ਲੱਗਦਾ ਬੈਠੇ ਜੀ ਗੁੱਡ ਬਾਈਲੀ ਤਾਲੀਆਂ ਯਾਰ ਬਾਈ ਕੰਡਾ ਬੈਠੇ ਅਰੇ ਸੁਪਨਾ ਦੇਖਣ ਚ ਕੋਈ ਟੈਕਸ ਨਹੀਂ ਲੱਗਦਾ ਸੁਪਨੇ ਦੇ ਉਹਨਾਂ ਡ੍ਰੀਮ ਤੇ ਵੱਡੇ ਵੱਡੇ ਹੋਣੇ ਚਾਹੀਦੇ ਤੁਹਾਡੇ ਵਿੱਚ ਵੀ ਡ੍ਰੀਮ ਲੈ ਬੈਠੇ ਨੇ ਕੋਈ ਹੈਗੇ ਨੇ ਡ੍ਰੀਮ ਵਾਲੇ ਸਭ ਨੇ ਕੁਛ ਨਾ ਕੁਛ ਬਣਨਾ ਬਣਨਾ ਮੁੰਡੇ ਕੱਲੇ ਮੁੰਡੇ ਪਾਣੀ ਵਿੱਚ ਜੋਕਾਂ ਨੇ ਪਾਣੀ ਵਿੱਚ ਕੋਠੇ ਤੇ ਤਾਰ ਪਈ ਕੋਠੇ ਤੇ ਤਾਰ ਪਈ ਕਿ ਫੁੱਲ ਵੇ ਗੁਲਾਬ ਦਿਆ ਰਾਤੀ ਤੇਰੇ ਪਿੱਛੇ ਮਾਰ ਪਈ ਬੜਾ ਸੋਹਣਾ ਟੱਪਾ ਤੁਹਾਡੇ ਲਈ ਜਿਹੜੇ ਜਿਹੜੇ ਆ ਇੱਥੇ ਨਹੀਂ ਹੈਗੇ ਇੱਥੇ ਹੋਣ ਦੇ ਬਾਵਜੂਦ ਇੱਥੇ ਨਹੀਂ ਹੈਗੇ ਕਿਸੇ ਨੇ ਕਿਸੇ ਸਹੇਲੀ ਦੇ ਯਾਦ ਚ ਖੋਏ ਹੋਏ ਨੇ ਉਹਨਾਂ ਲਈ ਹਾਂ ਛੱਪੜੀ ਵਿੱਚ ਅੰਬ ਤਰਦਾ ਛੱਪੜੀ ਵਿੱਚ ਅੰਬ ਤਰਦਾ ਇਸ ਜੁਦਾਈ ਨਾਲੋਂ ਰੱਬ ਪੈਦਾ ਹੀ ਦੋ ਨਗ ਚ ਨਾ ਚੜ ਸਕਿਆ ਦੋ ਨਗ ਚ ਨਾ ਚੜ ਸਕਿਆ ਵੇ ਅੰਗ ਲਾ ਕਿਤਾਬਾਂ ਨੂੰ ਜੇ ਸਾਡਾ ਦਿਲ ਹੀ ਨਾ ਪੜ ਸਕਿਆ ਸੋ ਇੱਥੇ ਜਿਹੜਾ ਮੈਂ 15 ਮਿੰਟ ਤੋਂ ਜ਼ਿਆਦਾ ਲੈ ਲਿਆ ਹੋਣਾ ਤੁਹਾਡੇ ਸਾਰਿਆਂ ਨਾਲ ਗੱਲ ਕਰਕੇ ਬੜਾ ਅੱਛਾ ਲੱਗਾ ਲੇਕਿਨ ਹਲੇ ਵੀ ਮੈਂ ਘੱਟੋ ਘੱਟ 15 ਮਿੰਟ ਜਾਂ 10 ਮਿੰਟ ਹੋਰ ਲਾਉਂਗਾ ਉਹਦੇ ਵਿੱਚ ਤੁਸੀਂ ਕੁਐਸਚਨ ਕਰੋਗੇ ਤੇ ਮੈਂ ਤੁਹਾਡਾ ਆਨਸਰ ਦਊਂਗਾ ਕੁਐਸਚਨ ਤੁਹਾਡੀ ਪਹਿਚਾਣ ਹੈ ਕਿ ਤੁਸੀਂ ਪੜ੍ਹੇ ਲਿਖੇ ਹੈਗੇ ਹੋ ਤੁਹਾਡੇ ਕੋਲ ਜ਼ਰੂਰ ਇੱਕ ਕੁਐਸਚਨ ਹੋਣਾ ਚਾਹੀਦਾ ਮੁੰਡਿਆਂ 'ਚ ਦੇਖਦੇ ਕਿੰਨੇ ਸਵਾਲ ਕਰਦੇ ਨੇ ਤੇ ਕੁੜੀਆਂ 'ਚ ਦੇਖਦੇ ਕਿੰਨੇ ਸਵਾਲ ਕਰਦੇ ਸਵਾਲ ਕੁਛ ਵੀ ਹੋ ਸਕਦਾ ਹੈ ਤੁਸੀਂ ਕੀ ਬਣਨਾ ਕਿਵੇਂ ਬਣਨਾ ਜਾਂ ਮੈਂ ਕੀ ਬਣਿਆ ਤੇ ਕਿਵੇਂ ਬਣਿਆ ਮੈਨੂੰ ਕਿੰਨੀ ਖੁਸ਼ੀ ਹੋਈ ਕਿੰਨਾ ਮੈਨੂੰ ਸਟਰਗਲ ਕਰਨਾ ਪਿਆ ਕਿੰਨਾ ਮੈਂ ਫੇਸ ਕੀਤਾ ਤੁਹਾਨੂੰ ਕੀ ਬਣਨਾ ਪਸੰਦ ਹੈ ਤੇ ਤੁਸੀਂ ਕੀ ਕਰਨਾ ਚਾਹੁੰਦੇ ਹੋ ਤੁਸੀਂ ਸਲਾਹ ਲੈ ਸਕਦੇ ਹੋ ਕੁਝ ਵੀ ਹਾਂਜੀ ਇੱਧਰੋਂ ਆਪਾਂ ਸ਼ੁਰੂ ਕਰਾਂਗੇ